ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਸੋਹਣਾ ਜਿਹਾ ਡਿਜ਼ਾਈਨ ਤਿਆਰ ਕਰਾਂਗੇ ਜਿਸ ਨੂੰ ਤੁਸੀਂ ਆਪਣੇ ਹੱਥ ਦੀ ਬੈਕ ਸਾਈਡ ਦੇ ਉੱਪਰ ਪਾ ਸਕਦੇ ਹੋ, ਫਰੰਟ ਸਾਈਡ ਦੇ ਉੱਪਰ ਵੀ ਇਸ ਨੂੰ ਤਿਆਰ ਕਰ ਸਕਦੇ ਹੋ। ਚਲੋ ਸੋ ਦੋਸਤੋ, ਆਪਾਂ ਹੁਣ ਇਹ ਡਿਜ਼ਾਈਨ ਸ਼ੁਰੂ ਕਰਦੇ ਹਾਂ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ। ਹੁਣ ਆਪਾਂ ਇਸ ਨੂੰ ਸ਼ੈਡੋ ਦੇਵਾਂਗੇ। ਸਾਡੇ ਚੈਨਲ ਦੇ ਵਿੱਚ ਆਰਟ ਅਤੇ ਕ੍ਰੀਏਟੀਵਿਟੀ ਦਾ ਕੰਮ ਕਰਿਆ ਜਾਂਦਾ ਹੈ। ਅਸੀਂ ਐਮਬਰੋਇਡਰੀ ਦਾ ਵੀ ਕੰਮ ਕਰਦੇ ਹਾਂ। ਸਾਡੀਆਂ ਐਮਬਰੋਇਡਰੀ ਦੇ ਉੱਪਰ ਵੀ ਕੁਝ ਵੀਡੀਓਜ਼ ਬਣੀਆਂ ਹੋਈਆਂ ਨੇ, ਉਹਨਾਂ ਨੂੰ ਵੀ ਦੇਖਿਓ। ਪਸੰਦ ਆਈਆਂ ਤਾਂ ਲਾਈਕ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ।